ਮੇਰੀ ਅੱਜ ਦੀ ਕਵਿਤਾ ਹੈ ਪਹਿਰੇਦਾਰ। ਗੋਬਿੰਦ ਦੇ ਬੱਚੇ ਵਿੱਚ ਦੀਵਾਰ ਖੜ੍ਹੇ, ਛੋਟੇ ਛੋਟੇ ਧਰਮ ਦੇ ਪਹਿਰੇਦਾਰ ਖੜ੍ਹੇ। ਹਾਕਮ ਨੇ ਲੱਖ ਕਹਿਰ ਕਮਾਇਆ, ਮੌਤ ਦਾ ਨਾਂ ਲੈ ਲੈ ਕੇ ਡਰਾਇਆ, ਲਾਲਚ ਦਾ ਵੀ ਜਾਲ ਵਿਛਾਇਆ ਤੇ ਜੰਨਤ ਦਾ ਚੋਗਾ ਪਾਇਆ। ਈਨ ਨਾ ਮੰਨਣੀ ਉਹ ਦਿਲ ਵਿੱਚ ਧਾਰ ਖੜ੍ਹੇ, ਛੋਟੇ ਛੋਟੇ ਧਰਮ ਦੇ ਪਹਿਰੇਦਾਰ ਖੜ੍ਹੇ। ਉਹ ਤਾਂ ਸਨ ਦਸ਼ਮੇਸ਼ ਦੇ ਬੱਚੇ, ਨਾਨਕ ਵਾਂਗੂ ਸੁੱਚੇ ਸੱਚੇ, ਧਰਮ ਦੇ ਪੱਖੋਂ ਨਹੀਂ ਸਨ ਕੱਚੇ। ਨੱਚਦੀ ਮੌਤ ਸਾਹਮਣੇ ਨੱਚੇ, ਅੰਮ੍ਰਿਤਧਾਰੀ ਗਲ ਵਿੱਚ ਪਾ ਤਲਵਾਰ ਖੜ੍ਹੇ, ਛੋਟੇ ਛੋਟੇ ਧਰਮ ਦੇ ਪਹਿਰੇਦਾਰ ਖੜ੍ਹੇ। ਭਾਵੇਂ ਸਾਨੂੰ ਆਲੇ ਭੋਲੇ, ਮੌਤ ਦੇ ਸਾਵੇਂ ਵੀ ਨਾ ਡੋਲੇ, ਗਾਏ ਜਦੋਂ ਮੌਤ ਨੇ ਸੋਲੇ, ਚਮਕੇ ਹੋਰ ਕੇਸਰੀ ਚੋਲੇ, ਨਾਲ ਉਹਨਾਂ ਦੇ ਸੋਹਣੇ ਪੰਜ ਕੱਕਾਰ ਖੜ੍ਹੇ, ਛੋਟੇ ਛੋਟੇ ਧਰਮ ਦੇ ਪਹਿਰੇਦਾਰ ਖੜ੍ਹੇ, ਛੋਟੇ ਛੋਟੇ ਧਰਮ ਦੇ ਪਹਿਰੇਦਾਰ ਖੜ੍ਹੇ। ਧੰਨਵਾਦ।